ਵੈਲਕਮ ਟੂ ਟੈਕ ਟਿਪਸ ਇਨ ਪੰਜਾਬੀ ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਚੈਨਲ ਸਬਸਕ੍ਰਾਈਬ ਸ਼ੇਅਰ ਅਤੇ ਲਾਈਕ ਜ਼ਰੂਰ ਕਰੋ ਅਤੇ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਅੱਜ ਆਪਾਂ ਗੱਲ ਕਰਦੇ ਹਾਂ ਇੱਕ ਵੀਮੇਟ, ਜਿਸ ਐਪ ਦਾ ਲਿੰਕ ਤੁਹਾਨੂੰ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਇਸ 'ਤੇ ਕੁਝ ਕਮਾਲ ਦੇ ਆਫਰ ਬਾਰੇ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਇਸ ਐਪ ਨੂੰ ਓਪਨ ਕਰਾਂਗੇ। ਓਪਨ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਸਭ ਤੋਂ ਪਹਿਲਾਂ ਤੁਸੀਂ ਉੱਪਰ ਦੇਖੋ ਜੀ 700 ਰੁਪਏ ਸ਼ੋ ਹੋ ਰਿਹਾ। ਸਭ ਤੋਂ ਪਹਿਲਾਂ 700 ਰੁਪਏ 'ਤੇ ਕਲਿੱਕ ਕਰੋਗੇ। ਕੁਝ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਦੇਖੋ ਜੀ, ਜੋ ਤੁਸੀਂ ਫਰੈਂਡ ਨੂੰ ਰੈਫਰ ਕਰੋਗੇ ਔਰ ਇਸ ਥਾਂ 'ਤੇ ਰੈਫਰਲ ਕੋਡ ਪਾਓਗੇ। ਰੈਫਰਲ ਕੋਡ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇਸ 'ਤੇ ਰੈਫਰਲ ਕੋਡ ਪਾਓਗੇ ਔਰ ਕਨਫਰਮ ਕਰੋਗੇ ਔਰ ਤੁਹਾਨੂੰ 50 ਰੁਪੀਜ਼ ਦਾ ਕੈਸ਼ਬੈਕ ਮਿਲੂਗਾ, ਜੋ ਵੀ ਤੁਸੀਂ ਕਿਸੇ ਨੂੰ ਰੈਫਰ ਅੱਗੇ ਵੀ ਕਰਾਓਗੇ। ਔਰ ਦੇਖੋ ਜੀ, ਉਸ ਤੋਂ ਬਾਅਦ ਇਨਵਾਈਟ ਫਰੈਂਡ ਨੂੰ 700 ਰੁਪਏ ਮਿਲੂਗਾ ਬੋਨਸ। ਇਸ 'ਤੇ ਵੀ ਤੁਸੀਂ ਰੈਫਰਲ ਕੋਡ ਪਾਓਗੇ, ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ। ਉਸ ਤੋਂ ਬਾਅਦ ਦੇਖੋ ਜੀ, 0 ਤੋਂ 5 ਫਰੈਂਡ ਨੂੰ ਕਰੋਗੇ ਤਾਂ 700 ਰੁਪਏ ਤੱਕ ਮਿਲ ਸਕਦੇ ਆ। ਉਸ ਤੋਂ ਬਾਅਦ ਤੁਸੀਂ ਬੈਕ ਕਰੋਗੇ ਔਰ ਇਸ ਆਪਸ਼ਨ 'ਤੇ ਕਲਿੱਕ ਕਰੋਗੇ, ਜਿਸ 'ਤੇ ਸਾਈਨ ਇਨ ਵਾਲਾ ਆਪਸ਼ਨ ਆ ਰਿਹਾ। ਉਸ ਤੋਂ ਬਾਅਦ ਤੁਸੀਂ ਫੋਨ ਲੌਗਇਨ 'ਤੇ ਕਰੋਗੇ। ਔਰ ਇਸ ਜੋ ਸਪੇਸ ਸ਼ੋ ਹੋ ਰਿਹਾ, ਇਸ 'ਤੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਲਅਪ ਕਰੋਗੇ ਅਤੇ SMS ਸੈਂਡ ਕਰੋਗੇ। ਉਸ ਤੋਂ ਬਾਅਦ ਇਸ 'ਤੇ ਵੈਰੀਫਿਕੇਸ਼ਨ ਕੋਡ ਆਵੇਗਾ, ਤੁਸੀਂ ਕੋਡ ਵੈਰੀਫਾਈ ਕਰ ਦੇਣਾ। ਕੋਡ ਵੈਰੀਫਾਈ ਕਰਨ ਤੋਂ ਬਾਅਦ ਤੁਸੀਂ 700 ਵਾਲੇ ਆਪਸ਼ਨ 'ਤੇ ਕਲਿੱਕ ਕਰੋਗੇ, 700 ਰੁਪੀਜ਼ 'ਤੇ। ਔਰ ਦੇਖੋ ਜੀ, ਇਸ 'ਤੇ ਦੇਖ ਲਓ ਜੀ, ਇਹ ਮੇਰਾ ਰੈਫਰਲ ਕੋਡ ਹੈ। ਇਹ ਤੁਸੀਂ ਜਦੋਂ ਵੀ ਸਾਈਨ ਅਪ ਕਰੋਗੇ ਔਰ ਇਹ ਵਾਲਾ ਕੋਡ ਤੁਸੀਂ ਰੈਫਰਲ ਕੋਡ ਪਾਓਗੇ ਤਾਂ ਹੀ ਤੁਹਾਨੂੰ ਕੈਸ਼ਬੈਕ ਰਿਸੀਵ ਹੋਊਗਾ। ਇਸ ਤੋਂ ਬਾਅਦ ਬੈਕ ਕਰੋਗੇ ਔਰ 700 ਰੁਪਏ 'ਤੇ ਫਿਰ ਤੁਸੀਂ ਕਲਿੱਕ ਕਰੋਗੇ। ਉਸ ਤੋਂ ਬਾਅਦ ਦੇਖੋ ਜੀ, ਤੁਸੀਂ ਨੀਚੇ ਆਓਗੇ। ਇਸ ਦੇ ਵਿੱਚ ਆਫਰ ਸ਼ੋ ਹੋ ਰਿਹਾ ਹੈ 50 ਰੁਪੀਜ਼ ਮੋਬੀਕਵਿਕ ਰੀਚਾਰਜ ਕੋਡ। ਇਹ ਤੁਸੀਂ ਕਿਸੇ ਫਰੈਂਡ ਨੂੰ ਸ਼ੇਅਰ ਕਰੋਗੇ ਵਟਸਐਪ ਜਾਂ ਕਿਸੇ ਵੀ ਸੋਸ਼ਲ ਨੈਟਵਰਕ 'ਤੇ। ਉਸ ਤੋਂ ਬਾਅਦ ਜੋ ਵੀ ਤੁਹਾਡੇ ਰੈਫਰਲ ਲਿੰਕ ਤੋਂ ਡਾਊਨਲੋਡ ਕਰੇਗਾ, ਇੰਸਟਾਲ ਕਰੇਗਾ, ਅਤੇ ਤੁਹਾਨੂੰ 50 ਰੁਪੀਜ਼ ਦਾ ਰੀਚਾਰਜ ਕੋਡ ਮਿਲੂਗਾ, ਇਸ 'ਤੇ ਸ਼ੋ ਕਰੂਗਾ। ਉਸ ਤੋਂ ਬਾਅਦ ਇੱਕ ਹੋਰ ਆਫਰ ਆ ਰਿਹਾ 100 ਰੁਪਏ ਪੇਟੀਐਮ ਸ਼ੋਪਿੰਗ ਮੋਡ। ਇਸ ਦੇ ਵਿੱਚ ਤੁਸੀਂ ਜੋ ਵੀ ਤੁਹਾਡੇ ਲਿੰਕ ਤੋਂ ਸ਼ੋਪਿੰਗ ਕਰੂਗਾ ਤੁਹਾਨੂੰ ਕੈਸ਼ਬੈਕ ਮਿਲੂਗਾ 100 ਰੁਪਏ ਤੱਕ ਸ਼ੋਪਿੰਗ 'ਤੇ। ਉਸ ਤੋਂ ਬਾਅਦ ਸਭ ਤੋਂ ਕਮਾਲ ਦਾ ਆਫਰ ਆ ਰਿਹਾ 50 ਰੁਪੀਜ਼ ਪੇਟੀਐਮ DTH ਕੋਡ। ਜੋ ਵੀ ਤੁਹਾਡੇ ਰੈਫਰਲ ਕੋਡ ਤੋਂ ਇੰਸਟਾਲ ਕਰੂਗਾ ਔਰ ਤੁਹਾਨੂੰ ਇਹ ਸਾਰੇ ਕੋਡ ਸ਼ੋ ਹੋ ਜਾਣਗੇ। ਇਸ ਕੋਡ ਨੂੰ ਤੁਸੀਂ ਕਾਪੀ ਕਰੋਗੇ ਔਰ ਆਪਣੇ DTH 100 ਰੁਪਏ ਦਾ ਕਰੋਗੇ ਅਤੇ ਔਰ ਤੁਹਾਨੂੰ 50 ਰੁਪਏ ਦਾ ਕੈਸ਼ਬੈਕ ਮਿਲੂਗਾ। ਉਸ ਤੋਂ ਬਾਅਦ 50 ਰੁਪਏ ਪੇਟੀਐਮ ਤੋਂ ਬਿਜਲੀ ਦਾ ਬਿੱਲ ਪੇ ਕਰੋਗੇ ਔਰ 50 ਰੁਪਏ ਦਾ ਕੈਸ਼ਬੈਕ ਮਿਲੂਗਾ। ਉਸ ਤੋਂ ਬਾਅਦ ਦੇਖੋ ਜੀ, ਇਹ ਸਾਰੇ ਆ ਰਹੇ ਆ ਪੇਟੀਐਮ ਸ਼ੋਪਿੰਗ ਕੋਡ। ਉਸ ਤੋਂ ਬਾਅਦ 100 ਰੁਪਏ ਮੂਵੀ ਕੋਡ। ਔਰ ਦੇਖੋ ਜੀ, ਹਾਊ ਟੂ ਯੂਜ਼ ਪੇਟੀਐਮ ਰੀਚਾਰਜ ਕੋਡ। ਇਸ 'ਤੇ ਤੁਸੀਂ ਆਪਣੀ ਜਾਣਕਾਰੀ ਲੈ ਸਕਦੇ ਹੋ। ਚਲੋ ਆਫਰ ਅਪਲਾਈ ਕਰਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਸ 'ਤੇ ਰੈਫਰਲ ਕੋਡ ਫਿਲਅਪ ਕਰੋਗੇ। ਮੈਂ ਫਿਲਅਪ ਕਰ ਦੇਣਾ। ਦੇਖੋ ਜੀ, ਇਹ ਰੈਫਰਲ ਕੋਡ ਜੋ ਸ਼ੋ ਹੋ ਰਿਹਾ ਹੈ, ਇਹ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜੂਗਾ।
ਔਰ ਦੇਖੋ ਜੀ, ਜਦੋਂ ਵੀ ਤੁਸੀਂ ਰੈਫਰਲ ਕੋਡ ਫਿਲਅਪ ਕਰੋਗੇ ਔਰ ਕਨਫਰਮ ਕਰੋਗੇ, ਉਸ ਤੋਂ ਬਾਅਦ ਤੁਹਾਨੂੰ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਇਹ ਜੋ ਕੋਡ ਸ਼ੋ ਹੋ ਰਿਹਾ, ਇਸ ਨੂੰ ਤੁਸੀਂ ਕਾਪੀ ਕਰੋਗੇ ਔਰ ਤੁਹਾਨੂੰ 50 ਰੁਪਏ ਦਾ ਕੈਸ਼ਬੈਕ ਮਿਲੂਗਾ ਪੇਟੀਐਮ ਵਿੱਚ ਰੀਚਾਰਜ ਕਰਨ 'ਤੇ। ਯਾਨੀ ਕਿ 50 ਰੁਪੀਜ਼ ਦਾ ਰੀਚਾਰਜ ਕਰਿਓ ਔਰ 50 ਰੁਪੀਜ਼ ਕੈਸ਼ਬੈਕ ਮਿਲੂਗਾ। ਚਲੋ ਟਰਾਈ ਕਰਦੇ ਹਾਂ ਕੈਸ਼ਬੈਕ ਰਿਸੀਵ ਹੁੰਦਾ ਕਿ ਨਹੀਂ, ਕਿਉਂਕਿ ਇਸ ਦੀ ਟਰਮ ਕੰਡੀਸ਼ਨ ਥੋੜ੍ਹੀ ਚੇਂਜ ਹੋ ਗਈ ਹੈ। 100% ਕੈਸ਼ਬੈਕ ਹੈ, 30 ਵਿੱਚ 30 ਰੁਪੀਜ਼ ਦਾ ਕੈਸ਼ਬੈਕ ਮਿਲੂਗਾ। ਚਲੋ ਟਰਾਈ ਕਰਦੇ ਹਾਂ। ਸਭ ਤੋਂ ਪਹਿਲਾਂ ਪੇਟੀਐਮ ਐਪ ਨੂੰ ਓਪਨ ਕਰੋਗੇ, ਉਸ ਤੋਂ ਬਾਅਦ ਪ੍ਰੀਪੇਡ ਆਪਸ਼ਨ ਰੀਚਾਰਜ ਵਾਲੇ 'ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਇਸ ਤਰ੍ਹਾਂ ਦਾ ਇੰਟਰਫੇਸ ਆਊਗਾ। ਤੁਸੀਂ ਆਪਣੇ ਮੋਬਾਈਲ ਨੰਬਰ, ਓਪਰੇਟਰ ਔਰ ਅਮਾਊਂਟ ਫਿਲਅਪ ਕਰ ਲੈਣੀ ਹੈ। ਦੇਖੋ ਜੀ, ਮੋਬਾਈਲ ਨੰਬਰ ਫਿਲਅਪ ਕਰਨ ਤੋਂ ਬਾਅਦ ਇੱਕ ਗੱਲ ਤਾਂ ਯਾਦ ਰੱਖਿਓ, ਫਾਸਟ ਫੋਰਵਰਡ 'ਤੇ ਤੁਸੀਂ ਕਲਿੱਕ ਨਹੀਂ ਕਰਨਾ। ਜੇ ਟਿਕ ਲੱਗਿਆ ਹੋਏ ਤਾਂ ਤੁਸੀਂ ਇਸ ਨੂੰ ਅਨਟਿਕ ਕਰ ਦੇਣਾ। ਉਸ ਤੋਂ ਬਾਅਦ ਪ੍ਰੋਸੀਡ ਟੂ ਰੀਚਾਰਜ 'ਤੇ ਕਲਿੱਕ ਕਰੋ। ਉਸ ਤੋਂ ਬਾਅਦ ਹੈਵ ਏ ਪ੍ਰੋਮੋ ਕੋਡ ਸੈਕਸ਼ਨ 'ਤੇ ਕਲਿੱਕ ਕਰੋਗੇ। ਉਸ ਤੋਂ ਬਾਅਦ ਜੋ ਕੂਪਨ ਕੋਡ ਕਾਪੀ ਕੀਤਾ ਸੀ ਉਸ ਨੂੰ ਪੇਸਟ ਕਰੋਗੇ। ਇਸ 'ਤੇ ਆ ਰਿਹਾ ਪ੍ਰੋਮੋ ਕੋਡ ਇਜ਼ ਐਪਲੀਕੇਬਲ ਓਨਲੀ ਔਨ ਰਜਿਸਟਰਡ ਫੋਨ ਨੰਬਰ। ਚਲੋ ਉਹ ਆਪਾਂ ਜੋ ਦੂਸਰਾ ਵਿਡਮੇਟ ਵਿੱਚ ਮੋਬਾਈਲ ਨੰਬਰ ਕਨਫਰਮ ਕੀਤਾ ਸੀ ਉਹ ਫਿਲਅਪ ਕਰਦੇ ਔਰ ਟਰਾਈ ਕਰ। ਦੇਖੋ ਜੀ, ਕੋਡ ਸਕਸੈਸਫੁਲੀ ਅਪਲਾਈ ਹੋ ਚੁੱਕਾ ਹੈ। ਮੈਂ 35 ਰੁਪਏ ਦਾ ਰੀਚਾਰਜ ਕੀਤਾ ਹੈ ਔਰ 30 ਰੁਪਏ ਦਾ ਕੈਸ਼ਬੈਕ ਉੱਪਰ ਸ਼ੋ ਹੋ ਰਿਹਾ। ਚਲੋ ਦੇਖਦੇ ਹਾਂ ਕੈਸ਼ਬੈਕ ਰਿਸੀਵ ਹੁੰਦਾ। ਔਰ ਰੀਚਾਰਜ ਸਕਸੈਸਫੁਲ ਹੋਣ ਤੋਂ ਬਾਅਦ ਪਾਸਬੁੱਕ 'ਤੇ ਕਲਿੱਕ ਕਰੋਗੇ ਔਰ ਦੇਖਦੇ ਹਾਂ ਕੈਸ਼ਬੈਕ ਰਿਸੀਵ ਹੋਇਆ ਕਿ ਨਹੀਂ ਹੋਇਆ। ਦੇਖੋ ਜੀ, ਕੈਸ਼ਬੈਕ ਰਿਸੀਵ ਹੋ ਚੁੱਕਿਆ ਹੈ। ਦੇਖੋ ਜੀ, 30 ਰੁਪਏ ਦਾ ਕੈਸ਼ਬੈਕ ਰਿਸੀਵ ਹੋ ਚੁੱਕਿਆ ਹੈ। ਉਸ ਤੋਂ ਬਾਅਦ ਤੁਸੀਂ ਟਾਈਮਿੰਗ ਦੇਖ ਲਓ, 9:52 ਹੋ ਗਿਆ ਅਤੇ ਉੱਪਰ 53 ਹੋ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਤੁਹਾਡਾ ਫਰੈਂਡ ਵੀ ਇਸ ਵੀਡੀਓ ਦਾ ਲਾਭ ਉਠਾ ਸਕਣ। ਥੈਂਕ ਯੂ ਫॉर ਵਾਚਿੰਗ ਵੀਡੀਓ।